ਟੱਕਰ ਕਿਸੇ ਨਾਲ ਮੰਨੋਗੇ ਮਾਨਸੇ ਦੇ ਵਿੱਚ ਮੁਸੀਬਤਾਂ ਨਾਲ ਪ੍ਰੋਬਲਮਾਂ ਨਾਲ ਮੁਸੀਬਤਾਂ ਦੇ ਪ੍ਰੋਬਲਮਾਂ ਸਿੱਧੂ ਜਿੱਥੇ ਖੜ ਜਾਂਦਾ ਉੱਥੇ ਸ਼ੁਰੂ ਹੋ ਜਾਂਦੀ ਹੈ ਜੇ ਕੰਟਰੋਵਰਸੀ ਸ਼ੁਰੂ ਹੋ ਜਾਂਦੀ ਗਾਣਿਆਂ ਨਾਲ ਸ਼ੁਰੂ ਹੋ ਜਾਂਦੀ ਹੈ ਤੇ ਹੁਣ ਜਦੋਂ ਟਿਕਟ ਮਿਲੀ ਉਦੋਂ ਸ਼ੁਰੂ ਜਿਹੜਾ ਕਿ ਕਹਿ ਰਹੇ ਕਿ ਝਾੜੂ ਵਾਲੇ ਦਾ ਬੜਾ ਰੋਬ ਹੈ ਇੱਥੇ ਕਿ ਝਾੜੂ ਵਾਲਾ ਜਿੱਤੂਗਾ ਮੈਂ ਪਿੰਡ ਦੇ ਵਿੱਚ ਜਾ ਕੇ ਜੇ ਝਾੜੂ ਵਾਲੇ ਜਿੱਤੂਗਾ ਫਿਰ ਲੋਕ ਕਿਤੋਂ ਇਕੱਠੇ ਹੋ ਜਾਂਦੇ ਇਹ ਤਾਂ ਟਾਈਮ ਦੱਸਦਾ ਹੁੰਦਾ ਜੀ ਪਹਿਲੀ ਆ ਤੁਹਾਡੇ ਪਿੰਡ ਦੇ ਵਿੱਚ ਮੈਂ ਕਾਫੀ ਪੋਸਟਰ ਦੇਖੇ ਲੋਕ ਹੱਥ ਜੋੜੇ ਖੜੀ ਹੈ ਤੁਸੀਂ ਬਾਹਾਂ 'ਚ ਬਾਹਾਂ ਪਾਈ ਖੜੇ ਹੋ ਬਾਈ ਅਸੀਂ ਨਾ ਹੱਥ ਬਣਾਉਣੇ ਆ ਨਾ ਕਿਸੇ ਦੇ ਬੰਨਣੇ ਆ ਅਸੀਂ ਤਾਂ ਸਾਰਿਆਂ ਨੂੰ ਬਰਾਬਰ ਦਾ ਮੰਨਦੇ ਆ ਪਹਿਲਾਂ ਤਾਂ ਜਦੋਂ ਸਟੇਜ ਤੇ ਚੜਦੇ ਸੀ ਪੱਟ ਤੇ ਹੱਥ ਮਾਰ ਕੇ ਸਟੇਜ ਤੇ ਚੜ ਜਾਂਦੇ ਸੀ ਤੇ ਹੁਣ ਜਿਹੜਾ ਕਿ ਲੋਕਾਂ ਦੇ ਅੱਗੇ ਹੱਥ ਜੋੜਨੇ ਪੈਂਦੇ ਪੈਰੀ ਵੀ ਪੈਣੇ ਪੈਂਦੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਕਿ ਕੰਮ ਵਧੀਆ ਲੱਗਿਆ ਜੇ ਚੰਨੀ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਸ਼ੁਰੂ ਹੋ ਚੁੱਕੀਆਂ ਨੇ ਤੇ ਕਾਫੀ ਪੰਜਾਬ ਦੇ ਵਿੱਚ ਇਦਾਂ ਦੀਆਂ ਸੀਟਾਂ ਨੇ ਜਿਨ੍ਹਾਂ 'ਚ ਟਫ ਦਾ ਮੁਕਾਬਲਾ ਦੇਖਣ ਨੂੰ ਮਿਲਦਾ ਹੈ ਉਦਾਂ ਹੀ ਇੱਕ ਸੀਟ ਹੈ ਮਾਨਸਾ ਦੀ ਜਿੱਥੇ ਬਹੁਤ ਤਗੜਾ ਮੁਕਾਬਲਾ ਪੇਚਾ ਪਿਆ ਹੋਇਆ ਸਿੱਧੂ ਮੂਸੇਵਾਲਾ ਜਿਹੜਾ ਕਿ ਇੱਥੋਂ ਮਾਨਸਾ ਤੋਂ ਖੜੇ ਨੇ ਤੇ ਪਿੰਡ ਦਾ ਤੁਹਾਨੂੰ ਮਾਹੌਲ ਦਿਖਾ ਦਿੰਦਾ ਪਿੱਛੇ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਵਿੱਚ ਉੱਭਾ ਪਿੰਡ ਹੈ ਜਿੱਥੇ ਹੁਣ ਸਿੱਧੂ ਮੂਸੇਵਾਲਾ ਇੱਥੇ ਪਹੁੰਚਣਗੇ ਲੋਕਾਂ ਦੇ ਵਿੱਚ ਆਣਗੇ ਕੰਪੇਨਿੰਗ ਕਰ ਰਹੇ ਹੈ ਵੋਟਾਂ ਨੂੰ ਲੈ ਕੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਮਾਨਸਾ ਹਲਕੇ ਤੋਂ ਸਿੱਧੂ ਮੂਸੇਵਾਲਾ ਜਿਹੜਾ ਕੀ ਹੈ ਚੋਣ ਮੈਦਾਨ ਦੇ ਵਿੱਚ ਪਹਿਲੀ ਵਾਰੀ ਜਿਹੜੇ ਕਿ ਉਤਰੇ ਨੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਸਵਾਗਤ ਕਰਨ ਲਈ ਜਿਹੜੇ ਖੜੇ ਨੇ ਉੱਭਾ ਪਿੰਡ ਹੈ ਜਿੱਥੇ ਆਪਾਂ ਇਸ ਟਾਈਮ ਖੜੇ ਹਾਂ ਮਾਨਸਾ ਦਾ ਉੱਭਾ ਪਿੰਡ ਜਿੱਥੇ ਅੱਜ ਤੁਸੀਂ ਦੇਖ ਸਕਦੇ ਹੋ ਲੋਕਾਂ 'ਚ ਉਸਤਾਹ ਲੋਕ ਬੈਠੇ ਨੇ ਅਤੇ ਉੱਧਰ ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇਵਾਲਾ ਜਿਹੜਾ ਕੀ ਹੈ ਪਹੁੰਚ ਚੁੱਕੇ ਨੇ ਸਿੱਧੂ ਜਿਹੜਾ ਕਿ ਮੂਸੇਵਾਲਾ ਜਿਹੜਾ ਕਿ ਇੱਥੇ ਪਹੁੰਚ ਚੁੱਕੇ ਨੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਲੋਕਾਂ ਨੂੰ ਮਿਲਦੇ ਨੇ ਸਿੱਧੂ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਕਿੱਦਾਂ ਦਾ ਲੋਕਾਂ ਨੂੰ ਮਿਲਦੇ ਹੋ ਕੀ ਬਹੁਤ ਵਧੀਆ ਪਿਆਰ ਮਿਲ ਰਿਹਾ ਸਿੱਧੂ ਮੂਸੇਵਾਲਾ ਦੇਖ ਸਕਦੇ ਤੁਸੀਂ ਲੋਕ ਸਵਾਗਤ ਕਰ ਰਹੇ ਆ ਸਿੱਧੂ ਦਾ ਤੇ ਬੀਬੀਆਂ ਵੱਲੋਂ ਹਾਰ ਜਿਹੜਾ ਕਿ ਪਾਏ ਜਾ ਰਹੇ ਨੇ ਸਵਾਗਤ ਜਿਹੜਾ ਕਿ ਕੀਤਾ ਜਾ ਰਿਹਾ ਸਿੱਧੂ ਦਾ ਪਿੰਡ ਉੱਭਾ ਪਿੰਡ ਦੇ ਵਿੱਚ ਮਾਨਸਾ ਦਾ ਉੱਭਾ ਪਿੰਡ ਹੈ ਜਿਹਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਸਵਾਗਤ ਕੀਤਾ ਜਾ ਰਿਹਾ ਮਿਲਿਆ ਜਾ ਰਿਹਾ ਪਿੰਡ ਦੇ ਲੋਕਾਂ ਨੂੰ ਕੰਪੇਨਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਬਜ਼ੁਰਗ ਜਿਹੜੇ ਨੇ ਮਾਤਾਵਾਂ ਨੇ ਉਹ ਵੀ ਮਿਲਦੇ ਨੇ ਬਜ਼ੁਰਗ ਮਿਲਦੇ ਨੇ ਸਵਾਗਤ ਹੈ ਜਿਹੜਾ ਕਿ ਸਿੱਧੂ ਦਾ ਕੀਤਾ ਜਾ ਰਿਹਾ ਲੋਕਾਂ ਦਾ ਪਿਆਰ ਸਤਿਕਾਰ ਜਿਹੜਾ ਕਿ ਸਿੱਧੂ ਨੂੰ ਦਿੱਤਾ ਜਾ ਰਿਹਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇਵਾਲਾ ਜਿਹੜਾ ਕਿ ਉੱਭਾ ਪਿੰਡ ਦੇ ਵਿੱਚ ਅੱਜ ਪਹੁੰਚੇ ਨੇ ਪੰਜਾਬ ਦੇ ਵਿੱਚ ਕਾਫੀ ਜਿਹੜੀਆਂ ਸੀਟਾਂ ਨੇ ਹੌਟ ਸੀਟ ਬਣੀਆਂ ਹੋਈਆਂ ਨੇ ਤੇ ਅੱਜ ਮਾਨਸਾ ਬਾਈ ਜੀ ਕਿੰਨਾ ਕੁ ਪਿਆਰ ਸਤਿਕਾਰ ਕਿੰਨੀ ਕੁ ਜਿਹੜੀ ਹੈ ਲੋਕਾਂ ਦਾ ਸਾਥ ਮਿਲ ਰਿਹਾ ਬਹੁਤ ਪਿਆਰ ਮਿਲ ਰਿਹਾ ਬਹੁਤ ਪਿਆਰ ਮਿਲ ਰਿਹਾ ਅੱਜ ਜਿਹੜਾ ਕਿ ਪਿੰਡ ਦੇ ਵਿੱਚ ਪਹੁੰਚੇ ਹੋ ਕਾਫੀ ਪਿੰਡਾਂ ਦੇ ਵਿੱਚ ਗਏ ਹੋ ਕਿੱਦਾਂ ਦਾ ਲੋਕ ਬਹੁਤ ਵਧੀਆ ਦੇਖੋ ਕੋਠਿਆਂ ਚੜੇ ਹੋਏ ਲੋਕ ਬਹੁਤ ਪਿਆਰ ਟੱਕਰ ਕਿਸੇ ਨਾਲ ਮੰਨੋਗੇ ਮਾਨਸੇ ਦੇ ਵਿੱਚ ਮੁਸੀਬਤਾਂ ਨਾਲ ਪ੍ਰੋਬਲਮਾਂ ਨਾਲ ਜੇ ਦੇਖੀ ਜਾਵੇ ਮੁਸੀਬਤਾਂ ਦੇ ਪ੍ਰੋਬਲਮਾਂ ਸਿੱਧੂ ਜਿੱਥੇ ਖੜ ਜਾਂਦਾ ਉੱਥੇ ਸ਼ੁਰੂ ਹੋ ਜਾਂਦੀ ਹੈ ਜੇ ਕੰਟਰੋਵਰਸੀ ਸ਼ੁਰੂ ਹੋ ਜਾਂਦੀ ਗਾਣਿਆਂ ਨਾਲ ਸ਼ੁਰੂ ਹੋ ਜਾਂਦੀ ਹੈ ਤੇ ਹੁਣ ਜਦੋਂ ਟਿਕਟ ਮਿਲੀ ਉਦੋਂ ਸ਼ੁਰੂ ਹੋ ਗਈ ਨਹੀਂ ਨਹੀਂ ਕੋਈ ਗੱਲ ਨਹੀਂ ਜੀ ਚੱਲਦਾ ਇਹ ਤਾਂ ਸਿਸਟਮ ਇਹ ਚੱਲੀ ਹੋ ਜਾਣਾ ਹੈ ਕੋਈ ਦਿੱਕਤ ਵਾਲੀ ਗੱਲ ਨਹੀਂ ਤੇ ਅਸਤਾ ਆਪਦਾ ਡਟ ਕੇ ਵਿਰੋਧ ਕਰਾਂਗੇ ਆਪਦੇ ਯਾਨੀ ਕਿ ਜਾਨ ਲਵਾਂਗੇ ਇਹਨਾਂ ਦੇ ਵਿਰੋਧ 'ਚ ਸਾਡੇ ਮਸਲਿਆਂ ਦੇ ਵਿਰੋਧ ਦੇ ਵਿੱਚ ਅਸੀਂ ਜਥੇਬੰਦ ਹੋ ਕੇ ਕੰਮ ਕਰਾਂਗੇ ਪਿੰਡ 'ਚ ਜਾ ਕੇ ਪਿੰਡ 'ਚ ਜਿਹੜਾ ਕਿ ਕਹਿ ਰਹੇ ਕਿ ਝਾੜੂ ਵਾਲੇ ਦਾ ਬੜਾ ਰੋਬ ਹੈ ਇੱਥੇ ਕਿ ਝਾੜੂ ਵਾਲਾ ਜਿੱਤੂਗਾ ਮੈਂ ਪਿੰਡ ਦੇ ਵਿੱਚ ਜਾ ਕੇ ਜੇ ਝਾੜੂ ਵਾਲੇ ਜਿੱਤੂਗਾ ਫਿਰ ਲੋਕ ਕਿਤੋਂ ਇਕੱਠੇ ਹੋ ਜਾਂਦੇ ਇਹ ਤਾਂ ਟਾਈਮ ਦੱਸਦਾ ਹੁੰਦਾ ਜੀ ਪਹਿਲੀ ਹਵਾ 'ਚ ਡਾਂਗਾ ਮਾਰਨ ਦਾ ਕੋਈ ਦਮ ਨਹੀਂ ਹੁੰਦਾ ਇਹ ਤਾਂ ਵਕਤ ਦੱਸੂਗਾ ਵਕਤ ਦੀ ਧਾਰ ਦੱਸੂ ਸਿੱਧੂ ਕਿੰਨੀ ਕੁ ਲੀਡ ਲੈ ਜੂ ਲੀਡ ਮੈਂ ਤਾਂ ਓਵਰ ਕੌਨਫੀਡੈਂਟ ਹੋ ਕੇ ਗੱਲ ਕਰਦੇ ਨਹੀਂ ਮੈਂ ਤੁਹਾਨੂੰ ਕਿਹਾ ਟਾਈਮ ਦੱਸੋ ਆ ਜਾਂਦੇ ਕੋਈ 20 ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਟਾਈਮ ਦੱਸੋ ਹਾਂ ਹਾਂ ਪੁੱਤਰ ਮੈਂ ਨਾ ਬੋਲ ਲੈਣਾ ਦੇਖ ਸਕਦੇ ਹੋ ਕਿ ਸਿੱਧੂ ਬਾਈ ਜਿਹੜੇ ਕਿ ਇੱਥੇ ਪਹੁੰਚੇ ਨੇ ਤੁਸੀਂ ਦੇਖ ਸਕਦੇ ਹੋ ਪਿੰਡ ਦਾ ਮਾਹੌਲ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਕਿ ਇਹ ਕਹਿੰਦੇ ਕਿ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਦੱਸੂਗਾ ਕਿ ਲੋਕ ਕਿਹਨੂੰ ਵੋਟ ਪਾਉਂਦੇ ਨੇ ਕਿਹਨੂੰ ਜਿਤਾਉਂਦੇ ਨੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਪਣੇ ਜਿਹੜੇ ਵਿਚਾਰ ਹੈ ਲੋਕਾਂ ਨੂੰ ਦੱਸਣਗੇ ਕਿ ਉਹ ਕੀ ਵਿਚਾਰ ਜਿਹੜੇ ਕਿ ਲੋਕਾਂ ਨੂੰ ਦਿੰਦੇ ਨੇ ਜਿਹੜਾ ਕੀ ਹੈ ਉੱਭਾ ਪਿੰਡ ਦੇ ਵਿੱਚ ਸਿੱਧੂ ਮੂਸੇਵਾਲ ਪਹੁੰਚੇ ਸੀ ਤੇ ਹੁਣ ਜਿਹੜੀ ਕਿ ਲੱਡੂਆਂ ਨਾਲ ਤੋਲਣ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ ਲੱਡੂਆਂ ਦੇ ਨਾਲ ਜਿਹੜਾ ਕੀ ਹੈ ਮੂਸੇਵਾਲੇ ਨੂੰ ਤੋਲਿਆ ਜਾਊਗਾ ਤੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ ਕਿ ਸਿੱਧੂ ਨੂੰ ਜਿਹੜਾ ਕਿ ਬਿਠਾ ਦਿੱਤਾ ਗਿਆ ਸਿੱਧੂ ਨੂੰ ਬਿਠਾ ਦਿੱਤਾ ਗਿਆ ਤੋਲਿਆ ਜਾ ਰਿਹਾ ਸਿੱਧੂ ਮੂਸੇਵਾਲ ਨੂੰ ਜਿਹੜਾ ਕੀ ਹੈ ਜਿਹੜਾ ਕਿ ਤੋਲਿਆ ਜਾ ਰਿਹਾ ਲੱਡੂਆਂ ਦੇ ਨਾਲ ਤਸਵੀਰਾਂ ਤੁਹਾਡੇ ਸਾਹਮਣੇ ਨੇ ਤੁਸੀਂ ਦੇਖ ਸਕਦੇ ਹੋ
कि सिद्धू नू जिहड़ा कि लड्डू एक पासे लड्डू दूजे पासे सिद्धू, सिद्धू साहब किदां दा लग रहा पिंड दे विच माहौल? बहुत वधिया लग रहा, अगे ही प्रोग्राम अपना एक सिद्धू साहब तुहाडे पिंड दे विच मैं काफ़ी पोस्टर देखे, लोग हाथ जोड़े खड़े है, तुसीं बाहां च बाहां पाई खड़े हो। ਬਾਈ ਅਸੀਂ ਨਾ ਹੱਥ ਬਣਾਉਣੇ ਆ ਨਾ ਕਿਸੇ ਦੇ ਬੰਨਣੇ ਆ, ਅਸੀਂ ਤਾਂ ਸਾਰਿਆਂ ਨੂੰ ਬਰਾਬਰ ਦਾ ਮੰਨਦੇ ਹਾਂ। ਅਸੀਂ ਤਾਂ ਨਵੇਂ ਤਰੀਕੇ ਨਾਲ, ਬਾਹਰਲੀਆਂ ਇਲੈਕਸ਼ਨਾਂ ਦੇ ਵਿੱਚ ਲੀਡਰ ਕਿਉਂ ਨਹੀਂ ਹੱਥ ਬੰਨਦੇ, ਇੱਥੇ ਕਿਉਂ ਬੰਨਦੇ ਨੇ? ਇਹ ਡਰਾਮੇਬਾਜ਼ੀ ਆ, ਇਹ ਡਰਾਮੇਬਾਜ਼ੀ ਆ। ਸਿੱਧੂ ਪਹਿਲੀ ਵਾਰ ਇਲੈਕਸ਼ਨ ਲੜਨ ਲੱਗਾ, ਕੁਛ ਹੋਇਆ ਕਿ ਜਿੱਦਾਂ ਨਵੀਂ ਨਵੀਂ ਗੱਲ ਸੀਗੀ ਅਤੇ ਪਹਿਲਾਂ ਸਿੱਧੂ ਗਾਣੇ ਗਾਉਂਦਾ ਸੀ, ਹੁਣ ਪਹਿਲਾਂ ਤਾਂ ਜਦੋਂ ਸਟੇਜ 'ਤੇ ਚੜ੍ਹਦੇ ਸੀ ਪੱਟ 'ਤੇ ਹੱਥ ਮਾਰ ਕੇ ਸਟੇਜ 'ਤੇ ਚੜ੍ਹ ਜਾਂਦੇ ਸੀ, ਅਤੇ ਹੁਣ ਜਿਹੜਾ ਕਿ ਲੋਕਾਂ ਦੇ ਅੱਗੇ ਹੱਥ ਜੋੜਨੇ ਪੈਂਦੇ, ਪੈਰੀ ਵੀ ਪੈਣੇ ਪੈਂਦੇ ਆ। मैं हाथ आपके अगे साढ़े हालात यह जो पे है, ये हाथ मैं ना आपद अगे बन्ने बगाने अगे नहीं बन्ने, आपके कमां खातर जो कि हाथ भी बन लोगे फिर की माड़ी गल है, आपके हल्के खतरे बनने फिर की गल। पिंड का मैं माहौल देखे, पिंड दे विच काफ़ी गलियां सड़क बड़ी खराब है, गारा च पानी पानी इकट्ठा होया पिया, प्रबंधक लगे हुआ पिंड च, ये पिंड का सोटड़ करने वाला है मेरे ध्यान च। ये पांच साल सरकार रही है, साढ़े चार साल जिहड़े कि कैप्टन अमरिंदर सिंह रहे ने, ते हुण चन्नी जिहड़े ने वो बन गए सी कैप्टन अमरिंदर सिंह दा, जिहड़ा कि काम वधिया लगे जे चन्नी दा। यार मैं किसी बारे बोलना नहीं चाहता, चन्नी साहब का काम बहुत वधिया, चन्नी नूं दुबारा जिहड़ा कि मुख्यमंत्री का ऐलान कर दिता गया, बहुत बहुत बधाई उन्हां नूं जी। हां बापू ख्याल रखियो तुहाडा, वोटां दा पंजे दा दुबारा जिहड़ा मोर्चा वजूगा कांग्रेस दा। हाँ हाँ भैया 99% देख सकते हो सिद्धू मूसेवाल जिहड़ा कि पिंड दे विच पहुंचे सी, उब्बा पिंड दे विच गलबात कीती ते कहा गया कि दुबारा जिहड़ा मोर्चा वह कांग्रेस सरकार है जिहड़ी मारूगी। जुड़े रहो सक्रोल पंजाब दे नाल, कैमरामैन पंकज शर्मा दे नाल सौरभ अरोड़ा की रिपोर्ट।